ਮੈਂ ਪਸ਼ੂ ਦਿੱਤੇ ਆ ਹਰਪੁਰੇ ਆ ਡੇਰੀ, ਬਹੁਤ ਵਧੀਆ ਉਹਨਾਂ ਨੇ ਡੇਰੀ ਫਾਰਮ ਖੋਲਿਆ। ਉਹਨਾਂ ਦੇ ਮੁੰਡੇ ਅਮਰੀਕਾ ਚੱਲੇ ਸੀ, ਅਮਰੀਕਾ ਜਾਣ ਤੋਂ ਕੈਂਸਲ ਕਰਕੇ ਉਹਨਾਂ ਮਤਲਬ ਇੱਥੇ ਡੇਰੀ ਚਲਾਇਆ ਕੰਮ। ਤੇ ਉਹਨਾਂ ਨੇ ਸ਼ੈੱਡ ਪਾਏ ਆ ਬਈ, ਬਹੁਤ ਵੱਡੇ ਸ਼ੈੱਡ ਪਾਏ ਆ। ਉਹਨਾਂ ਸਟਾਲਾ ਵੀ ਨਹੀਂ ਬੀਜਦੇ, ਵਾਰ ਕੁਛ ਨਹੀਂ, ਕੱਲੀ ਤੂੜੀ ਪਾਉਂਦੇ, ਕੱਲੀ ਤੂੜੀ ਦੇ ਉੱਤੇ ਦੁੱਧ ਪੂਰਾ ਪਸ਼ੂ ਦੇ ਰਹੇ। ਸੰਨੀ ਲਾਉਂਦੇ, ਖਾਲ ਵਗੈਰਾ ਪਾਉਂਦੇ ਵਿੱਚ। ਹਾਂ, ਸੁੱਕੀ ਤੂੜੀ ਆ, ਸਾਡੇ ਛੰਨੀ ਵੀ ਨਹੀਂ ਲਾਉਂਦੇ, ਗਤਾਵਾ ਬੋਲ ਦਿੰਦੇ ਸਾਡੇ, ਤੁਸੀਂ ਛੰਨੀ ਬੋਲਦੇ। ਤੇ ਉਹ ਵੀ ਨਹੀਂ ਕਰਦੇ ਬਈ, ਕੱਲੀ ਤੂੜੀ ਤੇ ਸੁੱਕਾ ਵਾਂਡੀ ਪਾ ਦਿੰਦੇ।